ਅਕਾਲ ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਇੱਕ ਬਹੁਤ ਹੀ ਸਪੈਸ਼ਲ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਅਸੀਂ ਯੂਨਾਈਟਿਡ ਸਟੇਟਸ ਤੋਂ ਇਹ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ। ਮੈਂ ਨਿਊਯਾਰਕ ਤੋਂ ਤੁਹਾਡੇ ਨਾਲ ਜੁੜੀ ਹੋਈ ਹਾਂ। ਸਾਡੇ ਜਸ ਪੰਜਾਬੀ ਦੀ ਜਦੋਂ ਅਸੀਂ ਟੀਮ ਦੀ ਫੁੱਟਪ੍ਰਿੰਟ ਦੀ ਗੱਲ ਕਰਦੇ ਹਾਂ ਮਾਣ ਮਹਿਸੂਸ ਹੁੰਦਾ ਹੈ ਸੋਚੇ ਕਿ ਜਿੱਥੇ ਅਸੀਂ ਪਹਿਲੇ ਪਹੁੰਚੇ ਸੀ ਨਿਊਯਾਰਕ ਉੱਥੇ ਸਾਡਾ ਪਹਿਲਾ ਸਟੂਡੀਓ ਸ਼ੁਰੂ ਹੋਇਆ। ਉਸ ਤੋਂ ਬਾਅਦ ਜਿਸ ਤਰ੍ਹਾਂ ਸਾਡੀ ਟੀਮ ਤੇ ਸਾਡੀ ਕਮਿਊਨਿਟੀ ਗਰੋ ਹੋਈ, ਕਮਿਊਨਿਟੀ ਦੀ ਨੀਡਸ ਗਰੋ ਹੋਈਆਂ, ਸਾਡਾ ਵੀ ਤੁਸੀਂ ਕਹਿ ਲਓ ਇੰਟਰਨਲ ਆਪਣੀ ਜਸ ਪੰਜਾਬੀ ਦਾ ਮਾਈਗ੍ਰੇਸ਼ਨ ਸਾਨੂੰ ਕੈਲੀਫੋਰਨੀਆ ਤੱਕ ਲੈ ਕੇ ਗਿਆ। ਉੱਥੇ ਸਾਡਾ ਸਟੂਡੀਓ ਸ਼ੁਰੂ ਹੋਇਆ। ਬਟ ਜਦੋਂ ਅਸੀਂ ਹਿਸਟੋਰੀਕਲ ਤੌਰ ਤੇ ਪੰਜਾਬੀਆਂ ਦੀ ਸਿੱਖਾਂ ਦੀ ਜੋ ਜਰਨੀ ਜੋ ਮਾਈਗ੍ਰੇਸ਼ਨ ਯੂਨਾਈਟਿਡ ਸਟੇਟਸ ਦੇ ਵਿੱਚ ਰਹੀ ਹੈ ਉਹਦੇ ਬਾਰੇ ਸੋਚਦੇ ਹਾਂ, ਉਹ ਮਾਈਗ੍ਰੇਸ਼ਨ ਵੈਸਟ ਕੋਸਟ ਤੋਂ ਸ਼ੁਰੂ ਹੋਈ ਸੀ। ਸਾਨੂੰ ਸਾਰਿਆਂ ਨੂੰ ਖਾਸ ਕਰਕੇ ਸਾਡੇ ਬਜ਼ੁਰਗਾਂ ਨੂੰ ਉਹ ਕਹਾਣੀਆਂ ਪਤਾ ਹੈਗੀਆਂ, ਭਾਵੇਂ ਉਹ ਕਿਸ ਤਰ੍ਹਾਂ ਕੈਨੇਡਾ ਸਾਈਡ ਤੇ ਜਾਂ ਫਿਰ ਨਾਰਦਰਨ ਕੈਲੀਫੋਰਨੀਆ ਸਾਈਡ ਤੇ ਜਾਂ ਸਾਡੇ ਗਦਰੀ ਬਾਬੇ ਜਾਂ ਸਾਡੀ ਜੋ ਤੁਸੀਂ ਕਹਿ ਲਓ ਗੁਰਦੁਆਰਿਆਂ ਦੀ ਸ਼ੁਰੂਆਤ in Americas ਦੇ ਵਿੱਚ ਹੋਈ ਹੈ ਉਹਦੀ ਗੱਲ ਆਉਂਦੀ ਹੈ। it all started from the west coast but ਉਸ ਟਾਈਮ ਇਹ ਜੋ ਅਸੀਂ ਅੱਜ ਦੀ ਡੇਟ ਦੇ ਵਿੱਚ ਮਾਈਗ੍ਰੇਸ਼ਨ ਸੋਚਦੇ ਹਾਂ ਜਾਂ ਇਮੀਗ੍ਰੇਸ਼ਨ ਸੋਚਦੇ ਹਾਂ ਉਸ ਤਰ੍ਹਾਂ ਦੇ ਹਾਲਾਤ ਸੀਗੇ ਨਹੀਂ। ਉਸ ਟਾਈਮ ਜੋ ਇੰਡੀਵਿਜੂਅਲਸ ਇੱਥੇ ਪਹੁੰਚੇ ਜਿਨ੍ਹਾਂ ਨੇ ਆਪ ਦੀ ਜੜ੍ਹਾਂ ਇੱਥੇ ਬਸਾਈਆਂ ਉਹਨਾਂ ਨੂੰ ਪਾਇਨੀਅਰਸ ਦੇ ਤੌਰ ਤੇ ਅਸੀਂ ਯਾਦ ਕਰਦੇ ਹਾਂ। they were the first of their kind and ਉਹਨਾਂ ਨੇ ਸਾਡੇ ਸਾਰਿਆਂ ਲਈ ਇਹੋ ਜਿਹੇ ਅੱਗੇ ਦਰਵਾਜ਼ੇ ਖੋਲ੍ਹੇ ਕਿ ਅੱਜ ਅਸੀਂ ਕਹਿ ਸਕਦੇ ਹਾਂ ਅਸੀਂ ਇੱਥੇ ਦੇ ਫੈਬਰਿਕ ਅਮਰੀਕਨ ਹਿਸਟਰੀ ਦਾ ਹਿੱਸਾ ਹੈਗੇ। ਬਟ ਇਸ ਹਿਸਟਰੀ ਨੂੰ ਕੈਟਾਲੌਗ ਕਰਨਾ, ਰਿਸਰਚ ਕਰਨਾ, ਇਹਨੂੰ ਇੱਕ ਕੰਪ੍ਰੀਹੈਂਸਿਵ ਵੇ ਦੇ ਨਾਲ ਕੰਪਾਈਲ ਕਰਨਾ ਤਾਂ ਕਿ ਨਾ ਕਿ ਸਿਰਫ ਸਾਨੂੰ ਤੇ ਸਾਡੀ ਅਗਲੀ ਪੀੜ੍ਹੀ ਨੂੰ ਪਤਾ ਹੋਏ ਕਿ ਕੀ ਉਹ ਕਹਾਣੀ ਕੀ ਉਹ ਸਫ਼ਰ ਸੀ, ਬਟ ਬਾਕੀਆਂ ਨੂੰ ਵੀ ਪਤਾ ਹੋਏ, ਬਾਹਰਲੀ ਕਮਿਊਨਿਟੀਜ਼ ਨੂੰ ਪਤਾ ਹੋਏ ਕਿ ਪੰਜਾਬੀਆਂ ਦੀ ਸਿੱਖਾਂ ਦੀ ਕੀ ਹਿਸਟਰੀ ਹੈਗੀ ਯੂਨਾਈਟਿਡ ਸਟੇਟਸ ਦੇ ਵਿੱਚ, ਕਿਸ ਤਰ੍ਹਾਂ ਦੀ ਸਟਰਗਲਸ, ਕਿਸ ਤਰ੍ਹਾਂ ਦੀ ਐਂਟਰਪ੍ਰੀਨਿਓਰਸ਼ਿਪ ਰਾਹੀਂ ਸਿੱਖ ਅਤੇ ਪੰਜਾਬੀ ਇੱਥੇ ਪਹੁੰਚੇ ਹਨ। that we have paid our dues as well। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੁਝ ਇਹੋ ਜਿਹਾ ਹੀ ਇਨੀਸ਼ੀਏਟਿਵ ਮੈਂ ਤੁਹਾਡੇ ਅੱਗੇ ਲੈ ਕੇ ਆ ਰਹੀ ਹਾਂ। ਇਨਫੈਕਟ ਸਾਡੀ ਕੈਲੀਫੋਰਨੀਆ ਦੀ ਜੋ ਕਮਿਊਨਿਟੀ ਹੈਗੀ ਖਾਸ ਕਰਕੇ ਨਾਰਦਰਨ ਕੈਲੀਫੋਰਨੀਆ, ਸਟਰ ਕਾਊਂਟੀ, ਯੂਬਾ ਸਿਟੀ, ਇਨ ਏਰੀਆਜ਼ ਦੇ ਵਿੱਚ ਇੰਨੀ ਡੈਡੀਕੇਟਿਡਲੀ ਕੰਮ ਕਰ ਰਹੀ ਹੈ ਸਾਡੀ ਹਿਸਟਰੀ ਨੂੰ ਪ੍ਰੀਜ਼ਰਵ ਕਰਨ ਲਈ ਅਤੇ ਉਸ ਹਿਸਟਰੀ ਨੂੰ ਕਲੈਕਟ ਕਰਕੇ ਲੋਕਾਂ ਤੱਕ ਪਹੁੰਚਾਉਣ ਲਈ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਨਾਰਦਰਨ ਕੈਲੀਫੋਰਨੀਆ ਤੋਂ ਅਤੇ ਸਾਡੇ ਈਸਟ ਕੋਸਟ ਤੋਂ ਵੀ ਸਾਡੇ ਗੈਸਟ ਸਾਨੂੰ ਜੁਆਇਨ ਕਰ ਰਹੇ to tell us about an amazing new initiative, ਇੱਕ ਇਹੋ ਜਿਹੀ ਕਿਤਾਬ ਜੋ ਉਨ ਪੰਜਾਬੀ ਪਾਇਨੀਅਰਸ ਦੀ ਕਹਾਣੀ ਦੱਸਦੀ ਹੈ। ਐਂਡ ਮੈਂ ਇੱਥੇ ਡਿਸਕਲੇਮਰ ਵੀ ਦੇਣਾ ਚਾਹੁੰਦੀ ਹਾਂ, ਪੂਰੀ ਕਹਾਣੀ ਨਹੀਂ ਹੈਗੀ ਬਟ ਕਹਾਣੀ ਦੀ ਸ਼ੁਰੂਆਤ ਜ਼ਰੂਰ ਹੈ। ਸੋ ਵਿਦਆਊਟ ਫਰਦਰ ਅਡੂ ਮੈਂ ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਜੋ ਸਾਡੇ ਗੈਸਟ ਜੁੜੇ ਹਨ ਉਹਨਾਂ ਨੂੰ ਸਵਾਗਤ ਕਰਨਾ ਚਾਹਾਂਗੀ। once again joining us from California as well as Delaware। ਸਭ ਤੋਂ ਪਹਿਲੇ ਮੈਂ ਗੈਸਟ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹੋਏ ਸਤਿ ਸ੍ਰੀ ਅਕਾਲ ਬੁਲਾਉਂਦੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਡਾਕਟਰ ਜਸਬੀਰ ਕੰਗ ਜੀ of course and author Leah Terhune, who is the driving force behind this exciting new book. Sab to pehle once again welcome to you both. Dr. Kang, the Punjabi American Heritage Society is a well-known name not just amongst Californians or Northern California but across the country for the extensive work that this organization does, that you do personally to make sure that Punjabi American history is preserved, it's discovered, it's researched. And along those lines, Leah Terhune, you've spent so many years as a journalist, as a correspondent for CNN. You spent 20 plus years living in India, in Delhi, doing your work, your correspondence. And now you've put together this book, obviously with a lot of help from the community, from the Punjabi American Heritage Society. I guess before we get started about some of the research, about some of the challenges you faced and what folks can expect out of this work, Dr. Kang, I'd love for you to kick us off. Why don't you give us a little bit of a high-level view of what this work is, what this book aims to do, and why it's so significant? ਸਭ ਤੋਂ ਪਹਿਲਾਂ ਤਾਂ ਇਹ ਪ੍ਰੋਗਰਾਮ ਦੇਖਣ ਵਾਲੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਇਹ ਜਿਹੜੀ ਬੁੱਕ ਹੈਗੀ ਆ ਇਹ ਅਸੀਂ ਕੋਈ
ਇਹਦੀ ਜਿਹੜੀ ਜ਼ਰੂਰਤ ਮਹਿਸੂਸ ਕੀਤੀ 9/11 ਤੋਂ ਬਾਅਦ, ਪਹਿਲਾਂ ਵੀ ਐਫਰਟਸ ਹੋਏ ਸੀ, ਉਦੋਂ ਅਸੀਂ ਫੀਲ ਕੀਤਾ ਵੀ ਸਾਨੂੰ ਆਪਣੀ ਐਜ਼ ਅਮਰੀਕਨ, ਸਾਡੀ ਸਿੱਖ ਕਮਿਊਨਿਟੀ ਜਾਂ ਪੰਜਾਬੀ ਕਮਿਊਨਿਟੀ ਦੀ ਜੋ ਸਾਡੀ ਜਰਨੀ ਐਜ਼ ਅਮਰੀਕਨਸ, ਉਹ ਦੂਜੇ ਫੈਲੋ ਅਮਰੀਕਨਸ ਨੂੰ ਦੱਸਣੀ ਬੜੀ ਜ਼ਰੂਰੀ ਆ ਵੀ ਅਸੀਂ ਕੀ ਸਟਰਗਲਸ ਕੀਤੀਆਂ। ਤੇ ਅਸੀਂ ਉਦੋਂ ਇਹ 3 ਚੀਜ਼ਾਂ ਪਲਾਨ ਕੀਤੀਆਂ ਸੀ ਵੀ ਇੱਕ ਤਾਂ ਮਿਊਜ਼ੀਅਮ ਬਣਾਉਣਾ ਹੈਗਾ, ਵਿਚ ਇਜ਼ ਆਲਰੇਡੀ, ਕਿਉਂਕਿ ਯੂਨੀਵਰਸਿਟੀ 'ਚ ਆਲਰੇਡੀ ਐਗਜ਼ੀਬਿਟ ਹੈਗੀ ਪਰਮਾਨੈਂਟ ਇੱਥੇ ਦੇ ਲੋਕਲ ਮਿਊਜ਼ੀਅਮ। ਦੂਸਰਾ ਪ੍ਰੋਜੈਕਟ ਸੀਗਾ ਵੀ ਬੁੱਕ ਪ੍ਰੋਫੈਸ਼ਨਲ ਆਥਰ ਤੋਂ ਲਿਖਵਾਉਣੀ ਹੈਗੀ ਆ, ਕਿਉਂਕਿ ਲੀਆ ਨੇ ਬਹੁਤ ਸ਼ਿੱਦਤ ਦੇ ਨਾਲ ਕੰਮ ਕੀਤਾ। ਤੁਸੀਂ ਮੈਂਸ਼ਨ ਵੀ ਕੀਤਾ ਵੀ ਇਹ ਬੁੱਕ ਸਾਰਿਆਂ ਦੀ ਸਟੋਰੀ ਨਹੀਂ ਹੈ, ਇਹ ਸ਼ੁਰੂਆਤ ਹੈ। ਤੇ ਤੀਜਾ ਪ੍ਰੋਜੈਕਟ ਹੈਗਾ ਡਾਕੂਮੈਂਟਰੀ ਦਾ, ਜਿਹਦੇ ਕਿ ਕੰਮ ਅਜੇ ਥੋੜਾ ਬਹੁਤਾ ਸ਼ੁਰੂ ਹੋ ਰਿਹਾ ਹੈਗਾ। ਸਾਡੇ ਸਰੋਤਿਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ, ਭਾਵੇਂ ਕਿਸੇ ਵੀ ਭਾਰਤ ਦੇ ਇਲਾਕੇ ਤੋਂ ਆਏ ਨੇ, ਪਰ ਜਿਹੜੀਆਂ ਅਮਰੀਕਾ ਦੇ ਵਿੱਚ ਸਾਡੀਆਂ ਜੜ੍ਹਾਂ ਲਗਾਈਆਂ ਨੇ, ਉਹ ਸਾਡੀ ਸਿੱਖ ਕਮਿਊਨਿਟੀ ਨੇ ਇੱਥੇ ਲਗਾਈਆਂ। ਮੈਂ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ, ਜਦੋਂ ਸਿੱਖ ਅੰਪਾਇਰ ਸਾਡਾ ਖਤਮ ਹੋਇਆ, ਜਦੋਂ ਅੰਗਰੇਜ਼ਾਂ ਨੇ ਆ ਕੇ ਪੰਜਾਬ ਨੂੰ ਫਤਿਹ ਕਰ ਲਿਆ, ਪਹਿਲਾਂ ਉਹਨਾਂ ਨੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੜੇ ਸਮਝਦਾਰ ਸੀ। ਉਹਨਾਂ ਨੇ ਬੜੀ ਜਲਦੀ ਇਹ ਗੱਲ ਸਮਝ ਲਈ ਵੀ ਇਹਨਾਂ ਲੋਕਾਂ ਨਾਲ ਲੜਨ ਦਾ ਕੋਈ ਫਾਇਦਾ ਨਹੀਂ, ਇਹਨਾਂ ਨੂੰ ਆਪਣੇ ਫਾਇਦੇ ਲਈ ਕਿੱਦਾਂ ਯੂਜ਼ ਕਰਨਾ। ਸੋ ਉਹਨਾਂ ਨੇ ਜਿਹੜੇ ਨੌਜਵਾਨ ਸਿੱਖ ਸੀਗੇ, ਉਹਨਾਂ ਨੂੰ ਇੰਗਲੈਂਡ ਦੀ ਜਿਹੜੀ ਫੌਜ ਸੀਗੀ, ਬ੍ਰਿਟਿਸ਼ ਇੰਡੀਅਨ ਆਰਮੀ ਜਾਂ ਪੁਲਿਸ, ਉਹਦੇ 'ਚ ਭਰਤੀ ਕਰਨਾ ਸ਼ੁਰੂ ਕਰਤਾ। ਤੇ ਉਹ ਸਾਰੇ ਵੀ ਇਹ ਬਗਾਵਤ ਨਹੀਂ ਕਰਨਗੇ ਪੰਜਾਬ ਦੇ, ਤੇ ਇਹਨਾਂ ਨੂੰ ਦੂਰ ਲੈ ਜਾਈਏ ਇੱਥੋਂ। ਸੋ ਸਿੰਗਾਪੁਰ, ਮਲੇਸ਼ੀਆ, ਹਾਂਗਕਾਂਗ, ਇੰਡੋ ਚਾਈਨਾ 'ਚੋਂ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਫੌਜ 'ਚ ਭਰਤੀ ਹੋ ਕੇ ਆ ਗਏ। ਉਹ ਤੋਂ ਬਾਅਦ ਜਦੋਂ ਰਿਟਾਇਰ ਹੋਣੇ ਸ਼ੁਰੂ ਹੋਏ, ਕਈ ਹੋਰ ਅੱਗੇ ਆ ਗਏ, ਵੈਸਟ ਕੋਸਟ, ਪੈਸੀਫਿਕ, ਸਾਰਾ ਕੈਲੀਫੋਰਨੀਆ, ਵਾਸ਼ਿੰਗਟਨ, ਓਰੇਗਨ ਐਂਡ ਕੈਨੇਡਾ। ਸੋ ਹੌਲੀ ਹੌਲੀ ਜਿਹੜੀ ਮਾਈਗ੍ਰੇਸ਼ਨ ਉਦੋਂ ਸ਼ੁਰੂ ਹੋਈ। ਬਹੁਤ ਲੰਮੀ ਸਟੋਰੀ ਆ। ਜਦੋਂ ਇੱਥੇ ਆਏ, ਇੱਥੇ ਦੇ ਜਿਹੜੇ ਲਾ ਸੀ, ਉਹ ਸਾਡੇ ਬਜ਼ੁਰਗਾਂ ਨੂੰ ਅਲਾਓ ਨਹੀਂ ਸੀ ਕਰਦੇ ਸਿਟੀਜ਼ਨ ਬਣਨਾ, ਪਰ ਕਈ ਵਾਪਸ ਗਏ। ਉਹਨਾਂ ਨੇ ਜਾ ਕੇ ਉੱਥੇ ਦੱਸਿਆ ਵੀ ਉੱਥੇ ਬਹੁਤ ਜ਼ਮੀਨ ਆ, ਬੜੀ ਓਪਰਚੁਨਿਟੀਜ਼ ਨੇ। ਸੋ ਉਦੋਂ ਇਹ ਮਾਈਗ੍ਰੇਸ਼ਨ ਸ਼ੁਰੂ ਹੋਈ। ਬਾਕੀ ਜਿਹੜੇ ਇੰਡੀਅਨਸ ਨੇ ਉਹ ਬਾਅਦ ਚ ਆਏ ਨੇ, ਉਹਦੇ ਬਾਰੇ ਅਸੀਂ ਤੁਹਾਨੂੰ ਬਾਅਦ ਦੱਸਾਂਗੇ। Ji, Leah, you've put this book together. So many years went into this work. Before we talk about the book itself, I'd love for you to share with our viewers some of your experiences with the South Asian community, with our history, especially your time spent on the ground in Delhi. I was told that you were actually in Delhi during 1984, during the riots, the anti-Sikh genocide, the violence that took place. Leah, tell us about your time in India and how that motivated you to work on this project. Well, India is an amazing place with so many facets, but living there in Delhi, which is sort of surrounded by the Punjab, and I have many Punjabi friends. And then, of course, 1984 was horrific. And I remember I lived in Defense Colony near Kotla Market, and they were burning it and riots and all of that, and it was pretty bad. But just my respect and love for my friends, an appreciation for the culture. It was a natural. One of the things that happened after I'd been in India quite a while, I came home to visit my family, and there was an exhibit in 1999 about the Punjabi migrants to India, and I mean from India, from the Punjab to California. I had no idea about this, and it fascinated me, and at that time I was the editor of Span magazine, so I decided we needed to do an article about that, and that's how I connected with the Yuba City community. I interviewed a number of the people there, and we did an article about particularly the Sikhs in the Central Valley and how successful they'd been, and to me, I'm a native Californian. We didn't get this history in class. We studied California history, but there wasn't anything about, say, South Asian migration there. Right. So, with my appreciation for this, and then after 9/11, as I realized that as things developed in the United States, and a lot of misunderstandings about who people are and their identities ethnically, people needed to understand better
who these people are, and I think, value Leah, they the 20 plus years since 9/11 it's been such a bittersweet road for the Punjabi, for the Sikh American community, because on one hand, it's like you said, that was a turning point for this entire group of people to establish themselves, to show the country who we are and what we stand for. And that was a tough stand to take. But on the other side, the positive is that look how many organizations, look how many initiatives, how many projects exactly like this one have come about as a result of that dire situation. I want to learn more about this particular work. This is such an exciting project. The book is called California's Pioneering Punjabis, an American Story. What a fantastic title. It has a really beautiful cover. Dr. Kang is holding up the cover. I have some pictures that I'm going to share with viewers. ਅੱਜ ਅਸੀਂ ਇੱਕ ਇਹੋ ਜਿਹੀ ਕਿਤਾਬ ਬਾਰੇ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰ ਰਹੇ ਹਾਂ ਜੋ ਕਿ ਸਾਡੀ ਹਿਸਟਰੀ ਦੱਸਦੀ ਹੈ, ਸਾਡੇ ਬਜ਼ੁਰਗਾਂ ਦੀ ਜੋ ਪਹਿਲੇ ਇੱਥੇ ਆ ਕੇ, some of the first South Asians to come to America, ਕਿਸ ਤਰ੍ਹਾਂ ਉਹਨਾਂ ਦੀ struggles ਅਤੇ successes ਸਾਨੂੰ ਇੱਥੇ ਤੱਕ ਲੈ ਕੇ ਆਏ ਹੈ। ਇਹ ਕਹਾਣੀ ਦੱਸੀ ਗਈ ਇੱਕ former journalist ਵੱਲੋਂ, ਮਿਸ ਲੇਆ ਟਰਹੂਨ, ਜੋ ਕਿ ਕਿੰਨੀ ਚਿਰ ਆਪ ਇੰਡੀਆ ਦੇ ਵਿੱਚ, ਦਿੱਲੀ ਦੇ ਵਿੱਚ ਰਹਿ ਕੇ ਕੋਰਸਪੋਂਡੈਂਟ ਕਰਦੀ ਰਹੀ, ਬਟ ਅੱਜ ਉਹ ਸਾਡੇ ਨਾਲ ਜੁੜੇ ਹਨ। ਅਤੇ ਡਾਕਟਰ ਜਸਬੀਰ ਕੰਗ ਜੀ ਵੀ ਸਾਡੇ ਨਾਲ ਜੁੜੇ ਹਨ। ਤੁਹਾਨੂੰ ਦੋਨਾਂ ਨੂੰ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। Leah, I know, I apologize in advance that we are talking in Punjabi. Of course, it's a Punjabi channel, but I'm sure you can pick up on some words, considering all of the time you spent in India and the connection you have with this community. What do you feel when you were putting this book together was really a driving force for you? You mentioned a little bit, you have such close connections with Punjabi folks, you have friends in the community, you spent time in Delhi and you're originally from California. When you were working on this, in all of the years that you dedicated to this work, what was the driving force that kept you going, that you said, no, I have to do this work, I have to put this story together? To educate people, I guess. People who are unaware of the values of others and how similar they are to perhaps their own. I've always found that, and I just wanted to let people know what a wonderful community that the Punjabis are, and the Sikh religion is a very accepting and socially conscious religion, and it's I've always seen, we talk about American values, and those are reflected that I've seen not only, I mean, among the behavior of friends, just generally in my experience, and it breaks my heart when I see the misunderstanding that leads to violence and harassment and sometimes even murder in this country of this group. So that was a real motivation for me to try and put out there the real story. And I'm not the only person doing that, but I hope, that it's a collective effort, and it really takes a multi-pronged approach, so to speak. Dr. Kang, ਤੁਸੀਂ ਇਹਦੇ ਬਾਰੇ ਕਹਿ ਰਹੇ ਸੀ ਕਿ ਕਿਤਾਬਾਂ ਹੋਣੀਆਂ ਚਾਹੀਦੀਆਂ, shows, movies, documentaries, museum exhibits, books. There's so many ways that education and awareness spreads. We can't be limited to one. So Dr. Kang, I'd love to hear from you. Tell us about some of the stories. I want to show some pictures on the screen. ਖਾਸ ਕਰਕੇ ਜਦੋਂ ਅਸੀਂ ਪਾਇਨੀਅਰਿੰਗ ਪੰਜਾਬੀਜ਼ ਦੀ ਗੱਲ ਕਰਦੇ ਹਾਂ, ਜੋ ਕੰਮ ਪੰਜਾਬੀ ਅਮਰੀਕਨ ਹੈਰੀਟੇਜ ਸੁਸਾਇਟੀ ਕਰਦੀ ਆ ਰਹੀ ਹੈ, tell us a little bit about how these stories were discovered, and ਤੁਸੀਂ ਕਿਸ ਤਰ੍ਹਾਂ ਲਿਆ ਨੂੰ ਫੈਸਿਲਿਟੇਟ ਕੀਤਾ, ਹੈਲਪ ਕੀਤਾ, ਪੰਜਾਬੀ ਅਮਰੀਕਨ ਹੈਰੀਟੇਜ ਸੁਸਾਇਟੀ ਦਾ ਕੀ ਰੋਲ ਰਿਹਾ ਹੈ ਇਨ ਕਹਾਣੀਆਂ ਨੂੰ ਅੱਗੇ ਲੈ ਕੇ ਆਉਣ ਲਈ? ਬੜਾ ਵਧੀਆ ਸਵਾਲ ਹੈ ਤੁਹਾਡਾ। ਮੈਂ ਇਸ ਪ੍ਰੋਜੈਕਟ ਦੇ ਵਿੱਚ ਕੋਈ 1995 ਤੋਂ ਕੰਮ ਕਰ ਰਿਹਾ ਸੀਗਾ। ਮੇਰੀ ਇੱਕ ਪ੍ਰੈਜੈਂਟੇਸ਼ਨ ਵੀ ਬਣਾਈ ਹੋਈ ਆ, ਪਾਵਰ ਪੁਆਇੰਟ ਪ੍ਰੈਜੈਂਟੇਸ਼ਨ।
ਮੈਂ ਤਕਰੀਬਨ ਸਾਰੀਆਂ ਯੂਨੀਵਰਸਿਟੀਜ਼ ਦੇ ਵਿੱਚ, ਕਾਲਜਸ ਦੇ ਵਿੱਚ, ਈਵਨ ਏਸ਼ੀਅਨ ਆਰਟਸ ਮਿਊਜ਼ੀਅਮ, ਸਟੈਨਫੋਰਡ, ਰੀਸੈਂਟਲੀ ਚੈਪਮੈਨ ਯੂਨੀਵਰਸਿਟੀ। ਸੋ ਮੇਰੀ ਉਹ ਪੈਸ਼ਨ ਹੈ ਕਿ ਸਾਡੀ ਜਿਹੜੀ ਸਟੋਰੀ ਐਜ਼ ਅਮਰੀਕਨ, ਕਿਉਂਕਿ ਅਸੀਂ ਨਾ ਆਪਣੀ ਇਹ ਗੱਲ ਨਹੀਂ ਦੱਸਦੇ ਵੀ ਅਸੀਂ ਵੀ ਅਮਰੀਕਨ ਹੈ, ਅਸੀਂ ਵੀ ਇਸ ਕੰਟਰੀ ਦੀ ਡਿਵੈਲਪਮੈਂਟ ਗਰੋਥ ਦੇ ਵਿੱਚ ਕੰਟਰੀਬਿਊਸ਼ਨ ਕੀਤਾ। ਸੋ ਇਹ ਸਟੋਰੀ ਸੀ। ਜਦੋਂ 9/11 ਹੋਇਆ ਉਹ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਵੀ ਇਹ ਸਟੋਰੀ ਨੂੰ ਹੋਰ ਵੀ ਉੱਚੀ ਆਵਾਜ਼ ਵਿੱਚ ਦੱਸਣ ਦੀ ਲੋੜ ਹੈ। ਸੋ ਉਦੋਂ ਸਾਡਾ ਲੀਏ ਦੇ ਨਾਲ ਸਾਡੀ ਇਹ ਰਿਸਰਚ ਕਰ ਰਹੀ ਸੀ, ਆਰਟੀਕਲ ਲਿਖ ਰਹੀ ਸੀਗੀ। ਇਹਨੇ ਇੱਕ ਬਹੁਤ ਵਧੀਆ ਆਰਟੀਕਲ ਲਿਖਿਆ ਸੀਗਾ ਸਪੈਨ ਮੈਗਜ਼ੀਨ ਦੇ ਵਿੱਚ, ਸਿਕਸ ਰੂਲ ਕੈਲੀਫੋਰਨੀਆ, ਦੈਟ ਵਾਸ ਮੋਰ ਅਬਾਊਟ ਇਕਨੋਮਿਕਸ। ਤੇ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਸ਼ੀ ਇਜ਼ ਪ੍ਰੋਬਬਲੀ ਦ ਬੈਸਟ ਪਰਸਨ ਟੂ ਕਮਿਸ਼ਨ ਟੂ ਰਾਈਟ ਦਿਸ ਬੁੱਕ। ਤੇ ਉਹਦੇ ਵਿੱਚ ਅਸੀਂ ਕੁਛ ਰਿਸਰਚ ਅਸੀਂ ਪਹਿਲਾਂ ਕੀਤੀ ਹੋਈ ਸੀ, ਕੁਛ ਮੋਸਟਲੀ ਜਿਹੜੀਆਂ ਲੀਆ ਨੇ ਆਪਣੀ ਪੂਰੀ ਇੰਡੀਪੈਂਡੈਂਸ ਹੋ ਕੇ ਕੰਮ ਕੀਤਾ। ਅਸੀਂ ਇਹਦੇ ਕੰਮ 'ਚ ਕੋਈ ਦਖਲ ਨਹੀਂ ਦਿੱਤਾ, ਪਰ ਇਹਨੂੰ ਅਸੀਂ ਸਹਿਯੋਗ ਦਿੱਤਾ। ਕੋਈ ਵੀ ਇਹਨਾਂ ਨੂੰ ਹੈਲਪ ਚਾਹੀਦੀ ਸੀ, ਕੋਈ ਪਿਕਚਰ ਇਕੱਠੀ ਕਰਨੀ, ਕੋਈ ਫੈਮਲੀਜ਼ ਨੂੰ ਕੰਟੈਕਟ ਕਰਨਾ, ਸੋ ਅਸੀਂ ਐਜ਼ ਅ ਟੀਮ ਇਹਨੂੰ ਹੈਲਪ ਕੀਤੀ ਲੀਆ ਦੀ। ਮੇਰੀ ਟੀਮ ਦੇ ਵਿੱਚ ਹੋਰ ਵੀ ਕਈ ਸੱਜਣ ਸੀਗੇ, ਆਪਣਾ ਕੁਲਵੰਤ ਜੌਲ, ਸਰਬ ਜੌਲ, ਹਿਤਪਾਲ ਦਿਓਲ, ਮਿਸਿਸ ਦਵਿੰਦਰ ਦਿਓਲ, ਮਿਸਿਸ ਸਿੱਧੂ, ਈਵਨ ਮਾਈ ਓਨ ਫੈਮਿਲੀ, ਸਾਰਿਆਂ ਨੇ ਅਸੀਂ ਹੋਰ ਬੜੇ ਸਾਡੀ ਸੁਸਾਇਟੀ ਦੇ ਮੈਂਬਰਸ, ਡਾਕਟਰ ਕੁਮਨ, ਡਾਕਟਰ ਐਵਰੈਸਟ, ਉਹ ਸਾਰਿਆਂ ਨੇ ਹੈਲਪ ਕੀਤੀ ਇਹ ਇਨਫੋਰਮੇਸ਼ਨ ਇਕੱਠੀ ਕਰਨ ਦੇ ਵਿੱਚ। ਇਹ ਟੀਮ ਐਫਰਟ ਹੈ। ਮੈਂ ਗੱਲ ਇੱਥੇ ਤੁਹਾਡੀ ਗੱਲ ਦਾ ਜਵਾਬ ਦੇਵਾਂਗਾ ਵੀ ਹੁਣ ਸਾਡੇ ਕੋਲ ਇੱਕ ਚੀਜ਼ ਹੈਗੀ ਆ, ਸਾਡੇ ਕੋਲ ਕਿਤਾਬ ਹੈਗੀ ਜਿਹੜੀ ਅਸੀਂ ਕਿਸੇ ਨੂੰ ਦੇ ਸਕਦੇ ਹਾਂ। ਤੁਸੀਂ ਜਿੱਥੇ ਤੁਹਾਡੇ ਬੱਚੇ ਸਕੂਲ 'ਚ ਪੜ੍ਹਦੇ ਨੇ, ਤੁਸੀਂ ਬੱਚਿਆਂ ਦੇ ਟੀਚਰਸ ਨੂੰ ਕਿਤਾਬ ਦੇ ਸਕਦੇ ਹੋ। ਜਿੱਥੇ ਤੁਸੀਂ ਕੰਮ ਕਰਦੇ ਹੋ, ਤੁਸੀਂ ਆਪਣੇ ਕਲੀਗਸ ਨੂੰ ਬੁੱਕ ਦੇ ਸਕਦੇ ਹੋ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਇੱਥੇ ਇੱਕ ਟਰੱਕਿੰਗ ਕੰਪਨੀ ਓਨ ਕਰਦੇ ਨੇ, ਸਨੀ ਸਮਰਾ, ਵੈਰੀ ਵੈਲ ਨੋਨ ਬਿਜ਼ਨਸਮੈਨ। ਮੈਂ ਉਹਨਾਂ ਨੂੰ ਇੱਕ ਕਾਪੀ ਪ੍ਰੈਜ਼ੈਂਟ ਕਰਨ ਗਿਆ ਬੁੱਕ ਦੀ, ਤੇ ਉਹ ਮੈਨੂੰ ਕਹਿੰਦੇ ਡਾਕਟਰ ਕੰਗ ਹੋਰ ਕਾਪੀਆਂ ਕਿੱਥੋਂ ਮਿਲ ਸਕਦੀਆਂ? ਮੈਂ ਕਿੰਨੀਆਂ ਚਾਹੀਦੀਆਂ? ਕਹਿੰਦੇ ਮੈਨੂੰ 100 ਕਾਪੀਜ਼ ਦੇ ਦਿਓ। ਓ ਵਾਓ। ਮੈਂ ਕਿਹਾ ਤੁਸੀਂ 100 ਕਾਪੀਜ਼ ਦਾ ਕੀ ਕਰੋਗੇ? ਕਹਿੰਦੇ ਮੈਂ ਜਿੱਥੇ ਵੀ ਕੋਈ ਬਿਜ਼ਨਸ ਡੀਲ ਕਰਾਂਗਾ ਨਾ, ਇਹ ਬੁੱਕ ਉਹਨਾਂ ਨੂੰ ਗਿਫਟ ਦੇ ਕੇ ਆਵਾਂਗਾ। ਵਾਓ। ਸੋ ਦੈਟ ਇਜ਼ ਦ ਸਪਿਰਿਟ। ਜੇ ਤੁਸੀਂ ਉਸ ਸਪਿਰਿਟ ਨਾਲ ਬੁੱਕ ਨੂੰ ਵੰਡੋਗੇ, ਜਾਂ ਛੋਟੀਆਂ-ਮੋਟੀਆਂ ਮਿਸਟੇਕਸ ਹੈਗੀਆਂ ਜੋ ਸਦਾ ਰਹਿਣਗੀਆਂ, we will have opportunity to fix in next editions, ਪਰ ਜਿਹੜੀ ਬਿਗ ਸਪਿਰਿਟ ਆ, ਇਦਾਂ ਦਾ ਕੰਮ ਕਦੇ ਪਹਿਲਾਂ ਅਮਰੀਕਾ 'ਚ ਹੋਇਆ ਹੀ ਨਹੀਂ। Dr. Kang, ਅਸੀਂ 2-3 pictures ਦਿਖਾ ਰਹੇ ਹਾਂ। I want you to tell us a little bit about these pictures, some of the historical ones. ਖਾਸ ਕਰਕੇ ਇਹ ਅਖਬਾਰ ਦੀ ਕਲਿੱਪਿੰਗ ਦੇ ਨਾਲ ਸ਼ੁਰੂ ਕਰਦੇ ਹਾਂ। ਇਹ ਅਖਬਾਰ ਦੀ ਕਲਿੱਪਿੰਗ ਸੈਨ ਫ੍ਰਾਂਸਿਸਕੋ ਕ੍ਰੋਨਿਕਲ 1899 ਜੀ 124 ਸਾਲ ਪੁਰਾਣੀ ਨਿਊਜ਼ ਸਟੋਰੀ ਹੈਗੀ। ਸੈਨ ਫ੍ਰਾਂਸਿਸਕੋ ਕ੍ਰੋਨਿਕਲ ਤੇ ਲਿਖਿਆ ਸਿਕਸ ਅਲਾਉਡ ਟੂ ਲੈਂਡ। ਇਹਦੇ ਜੋ ਦੱਸ ਰਹੇ ਨੇ ਵੀ 4 ਬੰਦੇ, ਬਖਸ਼ੀਸ਼ ਸਿੰਘ ਢਿੱਲੋਂ ਤੇ ਸੁਹਾਵਾ ਸਿੰਘ, ਬਰਿਆਮ ਸਿੰਘ, ਵੀ ਉਹ 4 ਬੰਦੇ ਉੱਥੇ ਉਤਰੇ ਨੇ ਸ਼ਿਪ ਤੋਂ, ਤੇ ਉਹ ਦੱਸ ਰਹੇ ਨੇ ਵੀ ਬੜੇ ਟਾਲ ਨੇ, ਵੈਲ ਬਿਲਟ ਨੇ, ਤੇ ਉਹ ਫੌਜ ਵਿੱਚ ਕੰਮ ਕਰਕੇ ਆਏ ਨੇ ਪਹਿਲਾਂ। ਤੇ ਟਾਲ ਵਨ ਵਿਦ ਅਨਪ੍ਰੋਨਾਂਸੀਏਬਲ ਨੇਮ, ਬਖਸ਼ੀਸ਼ ਸਿੰਘ ਇੰਗਲਿਸ਼ ਬੋਲਣ ਦਾ ਹੈਗਾ। ਸੋ ਇਹ ਸਟੋਰੀ ਇਹਨਾਂ ਨੇ ਲਿਖੀ ਹੋਈ ਆ। ਸੋ ਇਹਨਾਂ ਦੀ ਜਿਹੜੀ ਡਾਟਰ ਹੈਗੀ ਆ, ਉਹ ਫਸਟ ਬੋਰਨ ਸਿੱਖ ਜਾਂ ਪੰਜਾਬੀ ਲੇਡੀ USA ਦੇ ਵਿੱਚ ਜਿਹੜੀ ਬੋਰਨ ਹੋਈ ਸੀ। ਨੈਕਸਟ ਵਾਲੀ ਪਿਕਚਰ ਦੇ ਵਿੱਚ ਅਸੀਂ ਵੇਖ ਸਕਦੇ ਹਾਂ। ਸੋ ਇਹ ਬਖਸ਼ੀਸ਼ ਸਿੰਘ ਜੀ ਦੀ ਫੈਮਿਲੀ ਜੋ ਪਹਿਲੇ ਲੈਂਡ ਕੀਤੇ ਸੀ ਉਹਨਾਂ ਦੇ ਦੋਸਤਾਂ ਦੇ ਸਮੇਤ, ਉਹਨਾਂ ਦੀ ਗੋਦ ਦੇ ਵਿੱਚ ਜੋ ਬੱਚੀ ਬੈਠੀ ਹੋਈ ਹੈ, ਉਹਨਾਂ ਦੇ ਬਾਰੇ ਤੁਸੀਂ ਦੱਸ ਰਹੇ ਸੀ। ਉਹੀ ਲੇਡੀ ਤੁਸੀਂ ਉਹਨਾਂ ਨੂੰ ਇੰਟਰਵਿਊ ਕਰ ਰਹੇ ਹੋ ਨਾਲ ਵਾਲੀ ਪਿਕਚਰ ਦੇ ਵਿੱਚ, ਐਂਡ ਦੈਟਸ ਯੂ 20 years ago. My goodness. So tell us about this picture. ਜਿਹੜੀ ਇਹ ਲੜਕੀ ਬੈਠੀ ਆ ਬਖਸ਼ੀਸ਼ ਸਿੰਘ ਦੀ ਲੈਪ ਦੇ ਵਿੱਚ, ਉਹਨਾਂ ਦੀ ਬੇਟੀ ਦਾ ਜਨਮ ਹੋਇਆ ਸੀ 1915 ਦੇ ਵਿੱਚ, 1915। ਇਹਨਾਂ ਦਾ ਨਾਂ ਸੀ ਕਰਤਾਰ ਕੌਰ ਢਿੱਲੋਂ। ਤੇ ਮੈਂ ਉਹਨਾਂ ਨੂੰ 1999 ਵਿੱਚ ਮਿਲਿਆ ਸੀਗਾ, ਤੇ ਫਿਰ ਮੈਂ ਉਹਨਾਂ ਦੀ ਇੰਟਰਵਿਊ ਕੀਤੀ ਸੀਗੀ। ਤੇ ਸਾਈਟ ਤੇ ਜਿਹੜੀ ਹੈਗੀ ਆ, ਇਹ ਸਾਰੀਆਂ ਸਟੋਰੀਜ਼ ਦੱਸਦੇ ਆ ਵੀ ਉਦੋਂ ਕਿੱਦਾਂ ਗਦਰ ਪਾਰਟੀ ਸ਼ੁਰੂ ਹੋਈ, ਕੀ ਪ੍ਰੋਬਲਮਸ ਆਉਂਦੀਆਂ ਸੀ, ਖਾਸ ਕਰਕੇ ਜਿਹੜੇ ਲੋਕ ਦਸਤਾਰ ਬੰਨ੍ਹਦੇ ਸੀ। ਉਹ ਕਹਿੰਦੇ ਇਕੱਲੇ ਦਸਤਾਰ ਵਾਲਿਆਂ ਨੂੰ ਨਹੀਂ, ਸਾਰੇ ਜਿਹੜੇ ਲੋਕ ਇੰਡੀਆ ਤੋਂ ਆਏ ਸੀ ਨਾ, ਉਹਨਾਂ ਨਾਲ ਚੰਗਾ ਸਲੂਕ ਨਹੀਂ ਸੀ ਹੁੰਦਾ, ਕਿਉਂਕਿ ਉਹ ਸਿਟੀਜ਼ਨ ਨਹੀਂ ਸੀ ਬਣ ਸਕਦੇ, ਅਲਾਉ ਨਹੀਂ ਸੀ ਕਰਦੇ ਇੰਡੀਆ ਦੇ ਆਏ ਲੋਕਾਂ ਨੂੰ ਸਿਟੀਜ਼ਨ ਬਣਨਾ। ਉਹ ਪ੍ਰਾਪਰਟੀ ਨਹੀਂ ਸੀ ਖਰੀਦ ਸਕਦੇ। ਜੇ ਕੰਮ ਵੀ ਕਰਦੇ ਸੀ, ਉਹਨਾਂ ਨੂੰ ਦੂਜੇ ਨਾਲੋਂ, ਯੂਰਪੀਅਨ ਵਰਕਰਸ ਨਾਲੋਂ ਘੱਟ ਸੈਲਰੀ ਮਿਲਦੀ ਸੀ। ਉਹ ਸਾਰੀਆਂ ਸਟੋਰੀਆਂ ਮੈਂ ਰਿਕਾਰਡ ਕੀਤੀਆਂ ਹੋਈਆਂ ਉਹਨਾਂ ਦੀਆਂ। My goodness. And I want to hear some more of these actual stories. Leah Terhune, the author of this book, California's Pioneering Punjabis and American Story, is with us. Dr. JUS Kang from the Punjabi American Heritage Society.
ਪਾਇਨੀਅਰਿੰਗ ਪੰਜਾਬੀਜ਼, ਜਦੋਂ ਅਸੀਂ ਪਾਇਨੀਅਰ ਲਵਜ਼ ਬਾਰੇ ਸੋਚਦੇ ਹਾਂ, ਆਫ ਕੋਰਸ ਸਾਨੂੰ ਲੱਗਦਾ ਕਿ ਕੋਈ ਇਹੋ ਜਿਹਾ ਇਨਸਾਨ ਜੋ ਪਹਿਲੀ ਵਾਰੀ ਕੁਝ ਕਰ ਰਿਹਾ, ਜਿਹਦੇ ਕਰਕੇ ਇੱਕ ਨਵੀਂ ਲਹਿਰ ਸ਼ੁਰੂ ਹੋਈ ਹੈ। ਇਹੋ ਜਿਹੇ ਹੀ ਤਰੀਕੇ ਦੇ ਨਾਲ ਕਿੰਨੇ ਸਾਡੇ ਪੁਰਾਣੇ ਪੁਸ਼ਤੀਆਂ, ਕਿੰਨੇ 100 ਤੋਂ ਵੱਧ ਸਾਲ ਪਹਿਲੇ ਉਹੀ ਪਾਇਨੀਅਰਸ, ਪੰਜਾਬੀ ਪਾਇਨੀਅਰਸ, ਸਿੱਖ ਪਾਇਨੀਅਰਸ ਇੱਥੇ ਪਹੁੰਚੇ, ਨਾਰਥ ਅਮਰੀਕਾ ਦੇ ਵਿੱਚ ਪਹੁੰਚੇ ਐਂਡ ਸਾਡੀ अर्ਲੀ ਰੂਟਸ ਸੈਟਲ ਕੀਤੀਆਂ ਗਈਆਂ। ਅੱਜ ਉਨ ਰੂਟਸ ਬਾਰੇ, ਉਨ अर्ਲੀ ਪਾਇਨੀਅਰਸ ਬਾਰੇ ਇੱਕ ਕਿਤਾਬ, ਇਹੋ ਜਿਹੀ ਕਿਤਾਬ ਅੱਗੇ ਆਈ ਹੈ ਜੋ ਸਾਡੀ ਇੱਕ ਕੰਪ੍ਰੀਹੈਂਸਿਵ ਨਾਰਥਰਨ ਕੈਲੀਫੋਰਨੀਆ ਦੇ ਵਿੱਚ ਸਟੋਰੀ ਦੱਸਦੀ ਹੈ। ਇਸ ਕਿਤਾਬ ਦੇ ਆਥਰ ਅਤੇ ਕਿਤਾਬ ਦੇ ਸਪੋਰਟਰ ਸਾਡੇ ਨਾਲ ਜੁੜੇ ਹਨ। ਵੈਲਕਮ ਬੈਕ ਟੂ ਦ ਪ੍ਰੋਗਰਾਮ ਡਾਕਟਰ ਜਸਬੀਰ ਕੰਗ, Leah Terhune. Leah, you spent decades working as a correspondent for CNN. You spent decades living in India doing your work, and you spent years working on this book, this comprehensive work, once again, that talks about the journey of those early migrants who came to California in the late 19th century, the later few years. And of course, I mentioned to my viewers before the break that if they want to know everything that's in this book, they're just going to have to get it, right? But I'd love for you to share a couple of stories that really stood out to you. And what were some of the challenges you faced in putting all of this information together? Well, first I want to say I was not a CNN correspondent for decades, only a couple of years. I lived in India. Sorry about that. I did other things. I was writing for others. The challenges were helped a lot by the community who were so generous in telling their stories. A lot of it was footwork, and contacting people. And I was lucky to be able to interview. And as Dr. Kang noted earlier, it was a real teamwork with people of the Punjabi American Heritage Society. Who supplied the contacts, which, I mean, that's everything. And some of the people now that I've interviewed are gone. And so those are very special interviews. And people who like Carter Dillon, who was she was 96 or something when I interviewed her. And she has the earliest memory. She was a little child on the lap of the man in the photo you showed back in 1915. So it was challenging in the work, but it was really an interesting process, and talking to people and hearing their family stories and all of the trouble and difficulty and hardship they went through, sleeping in fields, a few dollars in their pockets, experiencing racism, even to the point of they have their houses burned down, or their belongings stolen, but they persevered, and farmers would hire them again and again because they were reliable, and little by little they would save money and buy land, and now some of them are millionaires who have huge farms and ranches, orchards in the Central Valley, and it's a wonderful story. And so the challenge was the footwork, getting to everybody, then going through all of that, and then getting the photos, which was quite a big task. But again, there was a lot of help from the community. Everyone was so supportive. I couldn't have done it without that. And Leah, for those folks that maybe don't turn to a book when they want to, find out any historical fact, they just Google it. Maybe folks in a younger generation, what would you say to them about what is unique to this book? Why should they acquire and take the time to read this book, especially jo sare darshak dekh rahe, that have these Punjabi roots, the kids that are maybe born here, third, fourth generation Punjabi American, but they have these roots. What would you say to those folks? Well, all generations are represented here. That's the other interesting thing. You talk to people who are third generation, fourth generation, and all of the things they've gone through. And
this is American society, and I would encourage everyone to read it, young people especially, to get to know that wonderful diversity and the richness that these different groups of people add to our society. Even if it's the Punjabi dhaba on the roadside, I mean, it's all part of it. It's wonderful. So I really encourage people to get that knowledge. It'll open things up. Right, and once again, screen te likhya hoya link tusi utte jaake ਇਹ ਕਿਤਾਬ ਆਪ ਵੀ ਖਰੀਦ ਸਕਦੇ ਹੋ, and of course it's available on all major websites. Amazon and a handful of other websites are carrying the book right now, but you can also get it from the link on the screen. Dr. Kang, ਜਦੋਂ ਤੁਸੀਂ ਇਸ book ਦੀ ਜਦੋਂ ਇਹ book publish ਹੋਈ, you did a lot of work to promote it, right? And ਅਸੀਂ ਪਹਿਲੇ ਵੀ ਕੁਝ ਤਸਵੀਰਾਂ ਦਿਖਾ ਰਹੇ ਸੀ. So many functions, so many speeches by important people, elected officials, California ਦੇ ਵਿੱਚ. Tell us about the reception. ਕਿਸ ਤਰ੍ਹਾਂ ਇਸ ਕਿਤਾਬ ਨੂੰ receive ਕੀਤਾ ਗਿਆ, ਖਾਸ ਕਰਕੇ ਜਦੋਂ ਅਸੀਂ ਕੈਲੀਫੋਰਨੀਆ ਦੇ elected officials ਦੀ ਗੱਲ ਕਰਦੇ ਹਾਂ. How have they taken this work? It's been very positive. ਇਹ ਬੜੀ ਖੁਸ਼ੀ ਦੀ ਗੱਲ ਹੈ. ਇਕੱਲੀ ਕਿਤਾਬ ਸਾਡੇ ਆਪਣੇ ਲੋਕਾਂ ਦੇ ਪੜ੍ਹਨ ਲਈ ਨਹੀਂ ਹੈ, ਦੂਜੇ this book is for any American, ਜਿਵੇਂ ਲੀਆ ਨੇ ਕਿਹਾ ਹੈਗਾ. ਸੋ ਪਹਿਲਾ ਇਵੈਂਟ ਤਾਂ ਅਸੀਂ ਕੀਤਾ ਸੀ ਕੈਲੀਫੋਰਨੀਆ ਸਟੇਟ ਲਾਇਬ੍ਰੇਰੀ ਵਿੱਚ. ਉੱਥੇ ਬੁੱਕ ਰਿਲੀਜ਼ ਕੀਤੀ ਸੀਗੀ ਤੇ ਉੱਥੇ ਕਈ ਇਲੈਕਟਡ ਅਫੀਸ਼ੀਅਲ ਆਏ ਸੀ. ਸਾਡੇ ਜਿਹੜੇ ਜੇਮਸ ਗੈਲਗਰ ਨੇ, ਰਿਪਬਲਿਕਨ ਪਾਰਟੀ ਦੇ ਉਹ ਲੀਡਰ ਨੇ ਅਸੈਂਬਲੀ ਦੇ ਵਿੱਚ, ਤੇ ਆਪਣੀ ਜਸਮੀਤ ਬੈਂਸ, ਐਸ਼ ਕਾਲਰਾ, ਮਿਸਟਰ ਐਂਡਰਸਨ, ਉਹ ਸਾਰੇ ਆਏ ਸੀ. ਸੋ ਉੱਥੇ ਅਸੀਂ ਇਹ ਬੁੱਕ ਰਿਲੀਜ਼ ਕੀਤੀ ਸੀ. ਜਿਹੜੀ ਸਭ ਤੋਂ ਅੱਛੀ ਗੱਲ ਇਹ ਹੋਈ ਵੀ ਇਹ ਬੁੱਕ ਉਹਨਾਂ ਨੇ ਲਿਜਾ ਕੇ ਕੈਲੀਫੋਰਨੀਆ ਦੇ ਸਾਰੇ ਅਸੈਂਬਲੀ ਮੈਂਬਰਸ ਨੂੰ ਡਿਸਟ੍ਰੀਬਿਊਟ ਕੀਤੀ ਤੇ ਕੈਲੀਫੋਰਨੀਆ ਦੀ ਅਸੈਂਬਲੀ ਦੇ ਵਿੱਚ ਬੁੱਕ ਨੂੰ ਰਿਕਗਨਾਈਜ਼ ਵੀ ਕੀਤਾ. ਵਿਸਾਖੀ ਨੂੰ ਰਿਕਗਨਾਈਜ਼ ਕੀਤਾ, ਖਾਲਸਾ ਡੇ ਨੂੰ ਰਿਕਗਨਾਈਜ਼ ਕੀਤਾ, ਸਾਡੇ ਜਿਹੜੇ 5K ਨੇ ਸਿੱਖਾਂ ਦੇ 5 ਕਕਾਰ, ਉਹਨਾਂ ਨੂੰ ਵੀ ਰਿਕਗਨਾਈਜ਼ ਕੀਤਾ. ਸੋ ਇਹ ਬੁੱਕ ਨੂੰ ਚੈਪਮੈਨ ਯੂਨੀਵਰਸਿਟੀ ਹੈਗੀ ਔਰੰਜ ਦੇ ਵਿੱਚ, ਉਹਨਾਂ ਨੇ ਇਹਦੀਆਂ 100 ਕਾਪੀਜ਼ ਬਾਏ ਕੀਤੀਆਂ ਨੇ ਤੇ ਉੱਥੇ ਮੈਨੂੰ ਇਨਵਾਈਟ ਵੀ ਕੀਤਾ ਸੀਗਾ ਵੀ ਥੋੜੀ ਹਿਸਟਰੀ ਦੱਸੋ. ਤੇ ਲਾਸਟ ਵੀਕ ਮਈ 4 ਨੂੰ ਜਿਹੜਾ ਯੂਨੀਵਰਸਿਟੀ ਦੇ ਵਿੱਚ ਸਟਰ ਕਾਉਂਟੀ ਦਾ ਮਿਊਜ਼ੀਅਮ ਆ, ਉੱਥੇ ਉਹਨਾਂ ਨੇ ਬੁੱਕ ਦਾ ਇਵੈਂਟ ਕੀਤਾ, ਜਿੱਥੇ ਕਿ ਕਾਫੀ ਸਿਟੀ ਦਾ ਮੇਅਰ, ਚੇਅਰ ਆਫ ਦਾ ਸੁਪਰਵਾਈਜ਼ਰ ਜਾਂ ਹੋਰ ਇਲੈਕਟਡ ਅਫੀਸ਼ੀਅਲ ਆਏ ਹੋਏ ਸੀ ਤੇ ਬੁੱਕ ਬਹੁਤ ਲੋਕ ਖਰੀਦ ਰਹੇ ਨੇ. ਇੰਟਰਸਟਿੰਗਲੀ ਅਮਰੀਕਨ ਸਾਡੀ ਪੰਜਾਬੀ ਕਮਿਊਨਿਟੀ ਦੇ ਬੰਦਿਆਂ ਨਾਲੋਂ ਜ਼ਿਆਦਾ ਖਰੀਦ ਰਹੇ ਨੇ. ਸੋ ਮੇਰੀ ਇਹ ਰਿਕੁਐਸਟ ਹੈਗੀ ਹੈ ਵੀ ਪੰਜਾਬੀ ਤੇ ਸਿੱਖ ਭੈਣ ਭਰਾਵਾਂ ਨੂੰ ਕਿ ਤੁਸੀਂ ਇਹ ਬੁੱਕ ਖਰੀਦੋ ਤੇ ਹੋਰ ਲੋਕਾਂ ਨੂੰ ਗਿਫਟ ਦਿਓ. ਗਿਫਟ ਦਿਓ ਆਪਦੇ ਗੁਆਂਢੀਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਨ੍ਹਾਂ ਨਾਲ ਤੁਸੀਂ ਕੰਮ ਕਰਦੇ ਹੋ, ਵਿਚਰਦੇ ਹੋ, ਜਿਨ੍ਹਾਂ ਦੇ ਨਾਲ ਤੁਹਾਡੇ ਬੱਚੇ ਸਕੂਲ ਜਾਂਦੇ ਹੈ ਜਾਂ ਮਿਲਦੇ ਹੈ ਜਾਂ ਕੰਮ ਕਰਦੇ ਆ, ਉਹਨਾਂ ਨੂੰ ਵੀ ਦਵੋ. ਇਟਸ ਸੱਚ ਐਨ ਇੰਪੋਰਟੈਂਟ ਗੱਲ ਐਡ ਕਰਨੀ ਚਾਹੁੰਦਾ ਵੀ ਜਿਹੜੀ ਬੁੱਕ ਹੈਗੀ ਉਹ ਇੰਡਸ ਵੈਲੀ ਸਿਵਲਾਈਜੇਸ਼ਨ ਤੋਂ ਸ਼ੁਰੂ ਹੁੰਦੀ ਆ. ਵਾਓ. It also covers Guru period, Mughal period, Maharaja Ranjit Singh's period. Then talks about immigration, then talks about challenges, some stories of pioneers ਜਿਨ੍ਹਾਂ ਨੂੰ ਸਾਰੀ struggle ਕਰਨੀ ਪਈ rights ਲਈ, property rights ਲਈ, ਹੋਰ ਕਦੋਂ citizenship ਬਣਦੇ rights ਮਿਲੇ. ਫਿਰ ਉਹ ਤੋਂ ਬਾਅਦ post 9/11 1984 ਦਾ ਪਾਰਟ ਵੀ ਕਵਰ ਕੀਤਾ ਹੈਗਾ ਵੀ ਕਿੱਦਾਂ human rights violations ਹੋਈਆਂ, ਕਿ ਸਿੱਖਾਂ ਨੂੰ ਪੰਜਾਬ ਛੱਡ ਕੇ, ਦਿੱਲੀ ਛੱਡ ਕੇ ਇੱਥੇ ਮੂਵ ਆਉਣਾ ਪਿਆ. ਫਿਰ ਉਸ ਤੋਂ ਬਾਅਦ 9/11 ਹੋਇਆ. ਪਰ ਓਵਰਆਲ ਜਿਹੜੀ ਜਰਨੀ ਸਾਡੀ ਪੋਜ਼ਿਟਿਵ ਹੈਗੀ ਆ despite all these challenges, bumps. Because Sikh hamesha chardi kala ch rehndे. That is why, Dr. Kang, you know, I'd love for you to give us a kind of like a call to action, right? ਤੁਸੀਂ ਹੁਣੇ ਦੱਸਿਆ ਹੈ ਕਿ ਤੁਹਾਡੀ ਉਮੀਦ ਹੈ, you and Leah both hope that ਸਾਡੀ ਆਪਣੀ community, the folks from within the Punjabi American community will purchase this book, will share this information, this resource with others, as well as their family, their friends, their children. What is your hope long term? ਖਾਸ ਕਰਕੇ as we mentioned earlier in the program ਕਿ ਇਸ book ਦੇ ਵਿੱਚ ਸਿਰਫ ਅਸੀਂ ਜ਼ਿਆਦਾਤਰ ਸਟਰ ਕਾਉਂਟੀ, ਨਾਰਦਰਨ ਕੈਲੀਫੋਰਨੀਆ ਦੇ pioneering Punjabis ਤੇ ਫੋਕਸ ਕੀਤਾ. Of course, Central Valley has a huge population, California in general, and then you can go in any direction from there, and ਕਹਾਣੀਆਂ ਹੀ ਕਹਾਣੀਆਂ ਹੈਗੀਆਂ. So Dr. Kang, ਤੁਹਾਡਾ next step ਕੀ ਤੁਸੀਂ ਸੋਚਦੇ ਹੋ, ਕੀ ਤੁਹਾਡੀ ਉਮੀਦ ਹੈਗੀ community ਤੋਂ in terms of support and how you get to that next step?
ਸੋ ਬਿਫੋਰ ਆਈ ਸੇ ਦੈਟ ਮੈਂ ਇੱਕ ਇਨਸਾਨ ਨੂੰ ਰਿਕਗਨਾਈਜ਼ ਕਰਨਾ ਚਾਹੁੰਦਾ ਜਿਹਨੇ ਸਭ ਤੋਂ ਪਹਿਲਾਂ ਪਾਇਨੀਅਰਸ ਦਾ ਵਰਕ ਜਿਹੜਾ ਡਾਕੂਮੈਂਟ ਕਰਨਾ ਸ਼ੁਰੂ ਕੀਤਾ ਉਹ ਸੀਗੇ ਸਾਡੇ ਤੇਜਿੰਦਰ ਸਿੰਘ, ਪਿਆਰ ਨਾਲ ਟੈਡ ਸੀਵੀਆ ਕਹਿੰਦੇ ਸੀ, ਉਹ ਇਸ ਦੁਨੀਆ 'ਚ ਨਹੀਂ ਹੈਗੇ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਉਹਨਾਂ ਨੇ ਸਾਨੂੰ ਮੋਟੀਵੇਟ ਵੀ ਕੀਤਾ। ਸੋ ਆਈ ਜਸਟ ਵਾਂਟ ਟੂ ਐਕਨੋਲੇਜ ਦੈਟ। ਸੋ ਜਿਹੜਾ ਕਰਨ ਦੀ ਲੋੜ ਹੈਗੀ ਆ, ਦੇਖੋ ਕੋਈ ਵੀ ਜਿਹੜਾ ਪ੍ਰੋਜੈਕਟ ਹੈਗਾ ਉਹਦੀ ਫਾਈਨੈਂਸ਼ੀਅਲ ਵਾਇਬਿਲਿਟੀ ਹੋਣੀ ਬੜੀ ਜ਼ਰੂਰੀ ਆ। ਸਾਡੇ ਯੂਨੀਵਰਸਿਟੀ ਦੇ ਵਿੱਚ ਡੋਨਰਸ, ਸਾਡੀਆਂ ਕਈ ਫੈਮਲੀਜ਼ ਨੇ ਬਹੁਤ ਹੈਲਪ ਕੀਤੀ ਫਾਈਨੈਂਸ਼ੀਅਲੀ। ਉਹਨਾਂ ਦੀ ਫਾਈਨੈਂਸ਼ੀਅਲ ਹੈਲਪ ਬਿਨਾਂ ਇਹ ਬੁੱਕ ਜਾਂ ਇੱਕ ਐਗਜ਼ੀਬਿਟ ਬਣ ਨਹੀਂ ਸੀ ਸਕਦੀ। ਦੇयर ਆਰ ਸੋ ਮੈਨੀ ਡੋਨਰਸ, but I can't mention all the names, but some of them went out of way to help us. Going forward, book ਨੂੰ ਖਰੀਦੋ, ਲੋਕਾਂ ਨੂੰ ਡਿਸਟ੍ਰੀਬਿਊਟ ਕਰੋ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਸਟੋਰੀਜ਼ ਨੇ ਹੋਰ ਏਰੀਆਜ਼ ਨੇ, ਜਿਵੇਂ ਸੈਂਟਰਲ ਵੈਲੀ ਆ, ਫ੍ਰੈਜ਼ਨੋ ਏਰੀਆ, ਐਲ ਸੈਂਟਰੋ ਏਰੀਆ, ਉੱਥੇ ਬਹੁਤ ਸਟੋਰੀਜ਼ ਲੁਕੀਆਂ ਹੋਈਆਂ ਨੇ। ਈਸਟ ਕੋਸਟ ਆ, ਉੱਥੇ ਕਈ ਸਾਡੇ ਪੁਰਾਣੇ ਬਜ਼ੁਰਗ ਆਏ, ਉਹਨਾਂ ਦੀਆਂ ਸਟੋਰੀਜ਼ ਟੋਟਲੀ ਅਨਨੋਨ ਨੇ। ਇਹ ਸਾਰੀਆਂ ਸਟੋਰੀਆਂ ਪ੍ਰੀਜ਼ਰਵ ਕਰਨੀਆਂ ਬਹੁਤ ਜ਼ਰੂਰੀ ਆ। ਜੇ ਅਸੀਂ ਹੁਣ ਨਹੀਂ ਪ੍ਰੀਜ਼ਰਵ ਕਰਾਂਗੇ, ਲੋਕ ਭੁੱਲ ਜਾਣਗੇ ਗੱਲਾਂ ਨੂੰ। ਦੂਜੀ ਗੱਲ ਇਹ ਹੈਗੀ ਆ ਵੀ ਇਹ ਸਟੋਰੀਜ਼ ਸਾਨੂੰ ਮਿਊਜ਼ੀਅਮ ਐਗਜ਼ੀਬਿਟ ਹੋਰ ਜਗ੍ਹਾ ਵੀ ਰੈਪਲੀਕੇਟ ਕਰਨੇ ਚਾਹੀਦੇ, ਹੋਰ ਮਿਊਜ਼ੀਅਮ ਦੇ ਵਿੱਚ ਡਾਕੂਮੈਂਟਰੀਜ਼ ਬਣਾਉਣੀਆਂ ਚਾਹੀਦੀਆਂ ਹੈਗੀਆਂ। ਸਾਨੂੰ ਯੰਗ ਜਿਹੜੇ ਸਾਡੇ ਕਮਿਊਨਿਟੀ ਦੇ ਬੱਚੇ ਨੇ, ਉਹਨਾਂ ਨੂੰ ਟ੍ਰੇਨ ਕਰਨਾ ਪਏਗਾ ਐਜ਼ ਅ ਸਪੀਕਰ। ਆਈ ਐਮ ਮੋਰ ਦੈਨ ਹੈਪੀ ਟੂ ਟ੍ਰੇਨ ਐਨੀਬਡੀ ਹੂ ਵਾਂਟਸ ਟੂ ਰੀਚ ਆਊਟ ਟੂ ਮੀ। ਮੈਂ ਸਾਰਾ ਜੋ ਵੀ ਮੇਰੇ ਕੋਲ ਮਟੀਰੀਅਲ ਹੈਗਾ ਮੈਂ ਦੇਣ ਨੂੰ ਤਿਆਰ ਹਾਂ। ਸੋ ਵੀ ਇਹ ਮਟੀਰੀਅਲ ਸਾਰੇ ਅਮਰੀਕਾ ਵਿੱਚ ਫੈਲੇ, ਸਾਰੇ ਕਾਲਜਾਂ ਸਕੂਲਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ, ਟੀਚਰਸ ਨੂੰ ਪਤਾ ਲੱਗੇ, ਸਕੂਲਾਂ ਦੇ ਕੁਰੀਕੁਲਮ ਦੇ ਵਿੱਚ ਸਿੱਖਾਂ ਬਾਰੇ ਹਿਸਟਰੀ ਪੜ੍ਹਾਈ ਜਾਵੇ। ਆਲਰੇਡੀ ਐਫਰਟਸ ਹੋ ਰਹੇ ਨੇ, ਬਹੁਤ ਅੱਛੇ ਐਫਰਟਸ ਹੋ ਰਹੇ ਨੇ, ਪਰ ਇਹ ਸਾਨੂੰ ਜਦੋਂ ਬੱਚੇ ਸਕੂਲ, ਕੋਈ ਵੀ ਅਮਰੀਕਨ ਬੱਚਾ ਸਕੂਲ ਵਿੱਚ, ਉਹਨਾਂ ਨੂੰ ਸਾਡੀ ਹਿਸਟਰੀ ਪਤਾ ਹੋਵੇ ਵੀ ਐਜ਼ ਅ ਅਮਰੀਕਨ ਸਿੱਖ ਵੀ ਜਿਹੜੇ ਹੈਗੇ ਉਹ ਵੀ ਅਮਰੀਕਨ ਨੇ ਤੇ ਉਹਨਾਂ ਨੇ ਵੀ ਅਮਰੀਕਾ ਨੂੰ ਵਧੀਆ ਬਣਾਉਣ ਦੇ ਵਿੱਚ ਟੈਕਸ ਪੇ ਕਰਦੇ ਨੇ, ਇਸ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਇਕਨੋਮੀ ਨੂੰ ਡਿਵੈਲਪ ਕਰਨ ਦੇ ਵਿੱਚ ਹਿੱਸਾ ਪਾਇਆ ਹੈਗਾ। ਉਹ ਸਾਰੀਆਂ ਸਟੋਰੀਜ਼ share ਕਰਨੀਆਂ ਬਹੁਤ ਜ਼ਰੂਰੀ ਨੇ। Absolutely, I couldn't agree with you more. Leah, I guess I'd love to get some closing thoughts from you as well in the same vein. What are your hopes from this project? You know, what do you want people to take away from this? And then what do you anticipate will come next? You know, at least as far as maybe a second edition is concerned. Well, I would hope that the book gets into a lot of people's hands, not just because I want people to, you know, buy the book to sales or something, but because that understanding is so important in today's world. And living with our neighbors and appreciating them, and that is going forward. I would urge people to open their hearts and see the really interesting stories and the dedication, and it's admirable. And yeah, I'm just hoping that this and other projects like it can be read and seen if it goes into film by many people, not just the Punjabi American community or old India people like me that know it, you know, personally. But everyone. Absolutely, and I think your personal connection shines through in this work, in the way that you've compiled it. Once again, kitab da naam hega California's Pioneering Punjabis, an American story. Author Leah Terhune is with us. You can get the book at the link on the screen. Screen te likhe hoye link te tusi kitab khareed vi sakde ho. Amazon ate hor marketplaces te bhi ye maujood hegi agar tusi us passeon leni hai. But important cheez eh hai ki tusi kitab zarur lavo, eho je initiative ਨੂੰ ਸਪੋਰਟ ਕਰੋ ਤਾਂ ਕਿ ਹੋਰ ਵੀ ਇਹੋ ਜਿਹੇ ਕੰਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਣ। ਡਾਕਟਰ ਕੰਗ, ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਹੋਰ ਇਹੋ ਜਿਹੀ ਕਿਤਾਬਾਂ ਹੋਣੀਆਂ ਚਾਹੀਦੀਆਂ, ਡਾਕੂਮੈਂਟਰੀਜ਼, ਵੇਰੀਅਸ ਟਾਈਪਸ ਆਫ ਵਰਕ, ਤਾਂ ਕਿ ਕਿਸੇ ਇੱਕ ਏਰੀਆ ਦੇ ਵਿੱਚ ਨਹੀਂ ਸਾਡੀ ਕਹਾਣੀ ਦੱਸੀ ਜਾਏ, ਪਰ ਹਰ ਇੱਕ ਏਰੀਆ ਦੇ ਵਿੱਚ ਇਹ ਪਤਾ ਹੋਏ ਕਿ ਸਿੱਖਾਂ ਦੀ ਇਸ ਮੁਲਕ ਦੇ ਵਿੱਚ ਕੀ ਦੇਣ ਹੈ ਤੇ ਕੀ ਇਤਿਹਾਸ ਹੈਗਾ। Once again, we are so thankful to you both, Leah, especially for your hard work, and to all of the individuals that supported you. ਜਿੱਥੇ ਤੱਕ ਸੰਸਥਾਵਾਂ ਦੀ ਗੱਲ ਆਉਂਦੀ ਹੈ, Punjabi American Heritage Society has played a big role, and I'm sure there's countless numbers of people that were
were involved in this, that played an instrumental role. So this is our thank you to all of them. Once again, have a good rest of your evening. Thank you so much for joining us. And ਅਸੀਂ ਜ਼ਰੂਰ ਉਮੀਦ ਕਰਾਂਗੇ ਕਿ ਇੱਕ ਸੈਕੰਡ ਐਡੀਸ਼ਨ ਇਸ ਕਿਤਾਬ ਦਾ ਆਏ ਤਾਂ ਕਿ ਕੈਲੀਫੋਰਨੀਆ ਦੇ ਬਾਕੀ ਸਿੱਖਾਂ ਦੀ ਵੀ ਕਹਾਣੀਆਂ ਅਸੀਂ ਪੜ੍ਹ ਸਕਣ. But until then, ਇੱਥੇ ਅਸੀਂ ਇਜਾਜ਼ਤ ਲੈਂਦੇ ਹਾਂ. Have a good rest of your evening. ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ ਜੀ. ਸਤਿ ਸ਼੍ਰੀ ਅਕਾਲ. Thank you. Once again, ਇਹ ਕਿਤਾਬ California's Pioneering Punjabis recently release ਹੋਈ ਹੈ California ਦੀ Sutter County, Northern California ਦੇ ਜੋ ਸਾਡੇ ਪੁਰਾਣੇ ਸਭ ਤੋਂ ਪਹਿਲੇ ਇੱਥੇ ਆਏ ਹੋਏ ਪੰਜਾਬੀ ਸੀ, South Asians in fact, ਉਹਨਾਂ ਦੀ ਕਹਾਣੀ ਦੱਸਦੀ ਹੈ. It is a historical, ਤੁਸੀਂ ਕਹਿ ਲਓ, comprehensive resource ਜੋ ਸਾਡੇ ਸਾਰਿਆਂ ਕੋਲ ਹੋਣਾ ਚਾਹੀਦਾ, ਸਾਨੂੰ ਅੱਗੇ ਵਰਤਣਾ ਚਾਹੀਦਾ. ਅਗਰ ਇਸ ਕਿਤਾਬ ਦੇ ਬਾਰੇ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਸਾਡੇ ਗੈਸਟਸ ਦੇ ਨਾਲ ਡਾਇਰੈਕਟਲੀ ਸੰਪਰਕ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਵੀ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com. ਹੁਣ ਸਾਨੂੰ ਵੀ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.